ਇਹਦੇ ਆ ਪਾਰਕਿੰਗ ਵਾਲੀ ਜਗ੍ਹਾ ਇਹ, ਇੱਥੇ ਗੱਡੀਆਂ ਖੜੀਆਂ ਕਰਦੇ ਆਂਗੇ। ਨਦੀ ਸਾਰੀ ਉਹਦੇ ਉੱਪਰ ਦੀ ਹੋਈ ਪਈ। ਇੱਕ ਗੱਡੀ ਪਤਾ ਨਹੀਂ ਕਿਹਦੀ ਹੈ, ਵਿਚਾਰਾ ਕੌਣ ਖੜੀ ਕਰਕੇ ਗਿਆ, ਸ਼ਾਇਦ ਬੱਚੇ ਜਾਂ ਨਾ, ਕੋਈ ਆਈਡੀਆ ਨਹੀਂ। ਬਹੁਤ ਜ਼ਿਆਦਾ ਪਾਣੀ ਆ ਗਿਆ, ਦਿਨ ਰਾਤ ਲਗਾਤਾਰ ਮੀਂਹ ਪੈ ਰਿਹਾ। ਪਾਣੀ ਦੇਖ ਕੇ ਡਰ ਲੱਗ ਰਿਹਾ ਬਈ, ਬਹੁਤ ਡਰਾਵਨਾ ਸੀ ਨਾ।